ਥਾਣਾ ਕਤਵਾਲੀ ਦਾ ਏਰੀਆ ਪੈਂਦਾ ਜੀ ਇਹ ਸਰਵਿੰਦਰ ਸਿੰਘ ਹੈ ਜਿਹੜਾ ਮੈਸ ਪਿੰਡ ਦਾ ਰਹਿਣ ਵਾਲਾ ਲੜਕਾ ਉੱਥੇ ਆਈਲੈਟਸ ਕਰਨ ਆਇਆ ਸੀ ਇਹਨੂੰ ਉੱਥੇ ਇੱਕ ਗੱਡੀ ਦੇ ਵਿੱਚ ਬੰਦੇ ਆਏ ਉਹਨਾਂ ਨੇ ਫਾਇਰ ਦੇ ਪੱਟ 'ਚ ਗੋਲੀ ਮਾਰੀ ਜਿਹਦੇ ਕਰਕੇ ਜੇਰੇ ਇਲਾਜ ਹੈ ਬਾਕੀ ਇਨਵੈਸਟੀਗੇਸ਼ਨ ਦੇ ਜੋ ਵਿੱਚ ਆਊਗਾ ਬੰਦੇ ਸੀ ਜਾਂ ਨੌਜਵਾਨ ਸੀਗੇ ਨੌਜਵਾਨ ਉਹ ਤਾਂ ਹੁਣ ਤੋਂ ਪਤਾ ਲੱਗੂਗਾ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਕਿੰਨੇ ਬੰਦੇ ਸੀ ਉਹਦੇ ਕਹਿਣ ਦਾ ਮਤਲਬ ਵੀ 5-6 ਜਣੇ ਸੀ ਕਿੰਨੇ ਰਾਊਂਡ ਫਾਇਰ ਹੋਏ ਨੇ ਜਿਹੜੇ ਇਹਦੇ ਬਾਰੇ ਤਫਤੀਸ਼ ਦੇ ਵਿੱਚ ਪਤਾ ਲੱਗੂਗਾ ਕਿੰਨੇ ਫਾਇਰ ਹੋਏ ਨੇ ਉਹਦੇ ਪੱਟ ਦੇ ਵਿੱਚ ਗੋਲੀ ਲੱਗੀ ਉਹ ਜਿਹੜਾ ਰੈਫਰ ਕਰ ਦਿੱਤਾ ਪਟਿਆਲੇ ਨੂੰ ਮੁੱਢਲੀ ਜਾਣਕਾਰੀ ਦੀ ਗੱਲ ਕਰੀ ਕੋਈ ਪੁਰਾਣੀ ਰੰਜ ਅਜੇ ਕਰਨੀ ਆ ਮੁੰਡਾ ਰੈਫਰ ਕਰ ਦਿੱਤਾ ਨਾ ਹਸਪਤਾਲ ਪਟਿਆਲੇ ਨੂੰ ਠੀਕ ਹੈ ਗੱਲ ਹੁਣ ਤਫਤੀਸ਼ ਦੇ ਦੌਰਾਨ ਜੋ ਸਾਹਮਣੇ ਆਊਗਾ ਤੁਹਾਨੂੰ ਦੱਸੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੁਣ ਪੜਤਾਲ ਕੀ ਤਫਤੀਸ਼ ਕੀਤੀ ਜਾ ਰਹੀ ਹੈ ਜੋ ਆਊਗਾ ਸਾਹਮਣੇ ਕਾਰਵਾਈ ਕੀਤੀ ਜਾ ਮੁੰਡਾ ਕੰਮ ਕੀ ਕਰਦਾ ਸੀ ਸਟੱਡੀ ਕਰਦਾ ਆਈਲੈਟਸ ਦੀ ਆਈਲੈਟਸ ਦੀ ਕਲਾਸ ਲਾਉਂਦੇ ਹਾਂ ਜੀ ਹੀਰਾ ਮਹਿਲ 'ਚ ਅਸੀਂ ਆਈਲੈਟਸ ਦਾ ਹਾਫ ਟਾਈਮ ਹੋਇਆ ਸੀਗਾ ਅਸੀਂ ਕਲਾਸ ਤੋਂ ਬਾਹਰ ਆਏ ਅਸੀਂ ਕਿਹਾ ਵੀ ਖਾ ਪੀ ਕੇ ਆਉਂਦੇ ਹਾਂ ਕੁਝ ਰੋਇਲ ਮਿਲ ਅੱਗੇ ਰੋਇਲ ਮਿਲ ਹੈ ਪਟਿਆਲਾ ਗੇਟ ਰੋਡ 'ਤੇ ਅਸੀਂ ਉੱਥੇ ਕਿਹਾ ਵੀ ਕੁਝ ਖਾ ਕੇ ਆਉਂਦੇ ਹਾਂ ਅਤੇ ਗੱਡੀ 'ਚ ਆਏ 7-8 ਜਾਣੇ ਸੀ ਉਹਨਾਂ ਨੇ ਆਉਂਦਿਆਂ ਸਾਰੀ ਫਾਇਰ ਮਾਰੇ ਜੀ ਕੋਈ ਮਾਮਲਾ ਨਹੀਂ ਸੀ ਕੋਈ ਰੌਲਾ ਨਹੀਂ ਸੀ ਹੁਣ ਉਹ ਵੀ ਜਾਣਦੇ ਨੇ ਜੀ ਕੀ ਚੱਕਰ ਹੈ ਜੀ ਉਹਨਾਂ ਨੂੰ ਹਾਂਜੀ ਆਈਲੈਟਸ ਕਰਦੇ ਹਾਂਜੀ ਇਹ ਵੀ ਆਈਲੈਟਸ ਕਰਦੇ ਨਾ ਜੀ ਨਾ ਜੀ ਨਾ ਜੀ ਕੋਈ ਪੁਰਾਣੀ ਰੰਜਿਸ਼ ਨਹੀਂ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਗਈ ਹੈ ਅਤੇ ਪੁਲਿਸ ਇਨਫੋਰਮੇਸ਼ਨ ਭੇਜੀ ਗਈ ਹੈ ਇਹ 2 ਵਜੇ ਤੋਂ ਪਹਿਲੇ ਕੇਸ ਆਇਆ ਸੀ ਤਾਂ ਆਪਣੇ ਕੋਲ ਅਤੇ ਹੁਣ ਰੈਫਰ ਲਈ ਭੇਜਿਆ ਗਿਆ ਰੈਫਰ ਕਰਤਾ ਹੋਇਆ ਹਾਂਜੀ ਇਹਦੇ ਪੱਟ 'ਤੇ ਗੋਲੀ ਲੱਗੀ ਹੈ ਖੱਬੇ ਪਾਸੇ ਹਾਂਜੀ ਹਾਂ ਰੈਫਰ ਕੀਤਾ ਜਾ ਰਿਹਾ ਫਰਦਰ ਇਨਵੈਸਟੀਗੇਸ਼ਨ ਲਈ